बड्स एयर इन्हां दी करांगे अनबॉक्सिंग की आ बॉक्स कंटेंट ये दसांगे। चलो वीडियो नूं स्टार्ट करते हैं। चलो हुण आपां रैपर हटाउने आ तुहानूं सामने फोटो दिख जाती बड्स एयर दी। पिछे तुहानूं मेन हाईलाइट इन्हां दे शो हुंदियां। देखो जी मेन हाईलाइट इधरले पासे तुहानूं एम आर पी दिखदी आ। देखो जी 4999। हुण मैं वीडियो दे विच दसूँगा कि किन्नी इहदी प्राइस मैनूं मिले किन्ने च। चलो हुण आपां इन्हां नूं ओपन करते हैं। आपां नूं खोलदे होए मिलदे आ रीयलमी बड्स एयर। इन्हां नूं साइड ते रख दिंदे होर वेखने की आ बॉक्स कंटेंट। आपां नूं एक मिलदी है USB टाइप C केबल। ये कुछ पेपर वर्क आ। हुण आपां इन्हां नूं साइड ते रखदे हां। हुण आपां करदे हां मेन रीयलमी बड्स एयर। हुण इन्हां नूं करदे हां ओपन। इत्थे तुहानूं पेयरिंग करन लई एक बटन दित्ता जांदा फोन पेयर करन लई ते मगर कुछ नहीं दिता जाता। एक नीचे आ USB टाइप C पोर्ट जिन्ना तुसीं अपने इस केस नूं चार्ज कर सकते जी। लाइट वेट आ रीयलमी बड्स एयर केस। हुण आपां इन्हां नूं करदे हां ओपन। मैगनेट वाला आया है देखो आवाज़ जी। आ नीचे मिल जाते आपां नूं बड्स एयर। ओपन इन्हां नूं खोलदे इदां दे मिलदे बड्स एयर। एक सेंसर मिलदा है ये जो तुसीं कंन दे विच लाउंदे जे ये वेख लैंदा कि कंन दे विच कदों लग्गा आ। जे तुसीं कंन तो बाहर कड्ढदे जे ते ऑटोमैटिक ही जिहड़ा वा गाना चाहे वीडियो वा वो पाउज हो जाती है। चलो हुण इनूं मैं करदा वां पेयर अपने फोन दे नाल। जिन्ना तुसीं एक वारी फोन नाल पेयर कर ले ਜਦੋਂ ਤੁਸੀਂ ਇਹ ਬਾਕਸ ਨੂੰ ਓਪਨ ਕਰੋਗੇ ਇਹ पेयर हो ਜਾ ਕਰਨਗੇ। ਹੁਣ ਮੈਂ ਸੁਣਾਉਣਾ ਤੁਹਾਨੂੰ ਸਾਊਂਡ। ਇਹ ਜਿਹੜਾ ਕੇਸ ਆ ਵਾਇਰਲੈਸ ਚਾਰਜਿੰਗ ਵੀ ਹੋ ਜਾਂਦਾ ਆ। ਤੇ ਤੁਸੀਂ ਵੇਖ ਸਕਦੇ ਜੇ ਜਾਂ ਤੁਸੀਂ USB ਟਾਈਪ C ਨਾਲ ਵੀ ਚਾਰਜ ਕਰ ਸਕਦੇ ਜੇ USB ਟਾਈਪ C ਪੋਰਟ ਦੇ ਨਾਲ ਜਾਂ ਤੁਸੀਂ ਵਾਇਰਲੈਸ ਚਾਰਜਿੰਗ ਵੀ ਕਰ ਸਕਦੇ। ਹੈਡਫੋਨਸ ਦੇ ਵਿੱਚ ਤੁਹਾਨੂੰ ਗੇਮਿੰਗ ਮੋਡ ਵੀ ਹੈਗਾ। ਜੇ ਤੁਸੀਂ ਦੋਨਾਂ ਹੈਡਫੋਨ 'ਤੇ ਲੌਂਗ ਪ੍ਰੈਸ ਕਰਕੇ ਰੱਖਦੇ ਜੇ ਤੁਸੀਂ ਗੇਮਿੰਗ ਮੋਡ 'ਚ ਆ ਸਕਦੇ ਜੇ ਗੱਡੀ ਸਟਾਰਟ ਹੋਣ ਦੀ ਆਵਾਜ਼ ਆਊਗੀ। ਜੇ ਤੁਸੀਂ ਗੇਮਿੰਗ ਮੋਡ 'ਚੋਂ ਬਾਹਰ ਆਉਣਾ ਚਾਹੁੰਦੇ ਜੇ ਤੁਸੀਂ ਫਿਰ ਉਹੀ ਲੌਂਗ ਪ੍ਰੈਸ ਕਰਕੇ ਰੱਖੋ ਦੋਵਾਂ ਹੈਡਫੋਨਸ 'ਤੇ ਇੱਦਾਂ ਕਰਕੇ ਤਾਂ ਤੁਸੀਂ ਗੇਮਿੰਗ ਮੋਡ 'ਚੋਂ ਬਾਹਰ ਆ ਜਾਓਗੇ ਕਿ ਮਿਊਜ਼ਿਕ ਸਾਊਂਡ ਆਊਗੀ। ਤੇ ਜੇ ਤੁਸੀਂ ਇੱਕ ਹੈਡਫੋਨਸ 'ਤੇ ਕਿਤੇ ਡਬਲ ਟੈਪ ਕਰਦੇ ਜੇ ਤੁਸੀਂ ਗਾਣੇ ਨੂੰ ਤੁਹਾਡਾ ਟਰੈਕ ਜਿਹੜਾ ਸਕਿਪ ਹੋ ਜਾਊਗਾ। ਜੇ ਤੁਸੀਂ ਸਿੰਗਲ ਟੈਪ ਕਰਕੇ ਰੱਖਦੇ ਜੇ ਤੁਹਾਡੀ ਸੀਰੀ ਕੰਮ 'ਚ ਆਊਗੀ ਜਾਂ ਗੂਗਲ ਅਸਿਸਟੈਂਟ 'ਚ ਜਿਹੜਾ ਸਾਊਂਡ ਜਿਹੜਾ ਗਾਣਾ ਸੁਣਦੇ ਜੇ ਉਹ ਨੈਕਸਟ ਹੋ ਜਾਊਗਾ ਚੇਂਜ ਹੋ ਜਾਊਗਾ। ਤੇ ਜੇ ਤੁਸੀਂ ਤੁਹਾਨੂੰ ਕਾਲ ਆਉਣ ਡਈ ਆ ਤੁਸੀਂ ਇੱਥੇ ਡਬਲ ਟੈਪ ਕਰਦੇ ਜੇ ਤਾਂ ਤੁਹਾਡੀ ਕਾਲ ਪਿਕ ਹੋ ਜਾਊਗੀ। ਇਹ 'ਚ ਬਲੂਟੁੱਥ ਵਰਜਨ ਹੈਗਾ ਆ 5.0। ਮੈਂ ਦੱਸੂਗਾ ਇਹਨਾਂ ਦੀ ਐਗਜ਼ੈਕਟ ਪ੍ਰਾਈਸ ਕੀ ਆ। ਮੈਂ ਫਲਿੱਪਕਾਰਟ ਤੋਂ ਮੰਗਾਇਆ ਮੈਨੂੰ ਪਏ 3999 ਰੁਪਏ ਦੇ। ਕਿੱਦਾਂ ਪਤਾ ਲੱਗੂਗਾ ਕਿ ਇਹਦੀ ਬੈਟਰੀ ਕਿੰਨੀ ਚਾਰਜ ਆ ਕੇਸ ਦੀ। ਜੇ ਇਹਦੀ ਲਾਈਟ ਹੈਗੀ ਆ ਯੈਲੋ ਤਾਂ ਇਹ ਮੀਡੀਅਮ ਆ ਅਤੇ ਜੇ ਇਹਦੀ ਲਾਈਟ ਹੈਗੀ ਆ ਗਰੀਨ ਤਾਂ ਇਹ ਫੁੱਲ ਚਾਰਜ ਆ। ਜੇ ਇਹਦੀ ਲਾਈਟ ਆ ਰੈੱਡ ਤਾਂ ਇਹ ਲੋ ਪਾਵਰ ਆ। ਇਹਨੂੰ ਤੁਸੀਂ ਚਾਰਜ ਕਰ ਸਕਦੇ ਜੇ USB ਟਾਈਪ C ਦੇ ਪੋਰਟ ਦੇ ਨਾਲ। ਇਹ ਆ ਇਹ ਜਿਹੜੇ 2.5 ਘੰਟੇ ਤੋਂ 3 ਘੰਟੇ ਚਾਰਜ ਕੱਢਦੇ ਆ। ਇਹ ਤੁਹਾਡੀ ਵੇਖ ਸਕਦੇ ਜੇ ਤੁਸੀਂ ਵੋਲੀਅਮ ਜਿੰਨੀ ਰੱਖਦੇ ਜੇ ਉਸ ਹਿਸਾਬ ਨਾਲ। ਆਹ ਜਿਹੜਾ ਕੇਸ ਇਹਦਾ 17 ਘੰਟੇ ਕੱਢਦਾ। ਹਾਂਜੀ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਅਨਬੌਕਸਿੰਗ ਚੰਗੀ ਲੱਗੀ ਰੀਅਲਮੀ ਬਡਸ 에ਅਰ ਦੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਸ਼ੇਅਰ ਕਰ ਦਿਓ। ਜੇ ਤੁਸੀਂ ਹੋਰ ਮੇਰੀ ਇੱਦਾਂ ਦੀਆਂ ਵੀਡੀਓ ਵੇਖਣਾ ਚਾਹੁੰਦੇ ਜੇ ਨੀਚੇ ਲਾਲ ਕਲਰ ਦਾ ਸਬਸਕ੍ਰਾਈਬ ਬਟਨ ਹੋਣਾ ਉਹਨੂੰ ਦੱਬ ਲਿਓ। ਨਾਲ ਹੀ ਨੋਟੀਫਿਕੇਸ਼ਨ ਬੈਲ ਦੱਬ ਲਿਓ। ਤੁਹਾਨੂੰ ਨਿਊ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੇ ਰਹਿਣਗੇ। ਮੈਨੂੰ ਇੰਸਟਾਗ੍ਰਾਮ 'ਤੇ ਫੋਲੋ ਕਰ ਲਿਓ। ਚਲੋ